गुड मॉर्निंग स्टूडेंट। बेटा असि लेट आ रहे थी 9 सी, ठीक है। मिठ नीवी ना का गुण चंगे हैं तब 9th ए क्लास से सुन लो बेटा, ठीक है। अब 6.5 पॉइंट कर चुके हैं। एक बार तुम मैं समझा देनी है लेख का मीनिंग की है। तुक्का दे आधारित लेख है, तुक्का दे आधारित लेख, ठीक है। 9th क्लास के भी है, तुम 10th क्लास के भी आने। ओके, ध्यान ना सुनो। मिठर नीवी नानका गुण चिन गया तत् तुक का की अर्थ है। इस तुक का अर्थ है कि जेड़ा जेड़ा जिस इंसान दे विच मिठास हुंदी, निमरता हुंदी, ठीक है, वही इंसान जेड़ा कि दुनिया दे विच सब कुछ हासिल कर सकता है। जेड़ा मिठास है ते निमरता है, सारे गुणा नालों वड्डा गुण है। मिठास ते निमरता इस सारे गुणा नालों वड्डा गुण है, ठीक है। मिठत नीवी नानका गुण चंगियाई तत्, जिहड़ा मिठास है ते निमरता है, बेटा इस सारे गुणा नालों सब तो वड्डा गुण है। मीनिंग क्लियर है, ठीक है। उस तो बाद असीं फिर बेटा जान पछाण कीती इस तुक का की अर्थ है। मिठर नीवी नानका गुण चंगियाई तत्, इस तुक का अर्थ है, ठीक है, सानू मिठास ते निमरता ध्यान करनी चाहिए। जिस इंसान दे विच बेटा मिठास ते निमरता होएगी, वही इंसान बेटा दुनिया दे भी सब कुछ हासिल कर सकेगा। जान पछाण ए तुक किन्ने लिखी हुई है, श्री गुरु नानक देव जी ने केड़ी बाणी दे विच, आसा दी वार, केड़ी बाणी है, आसा दी वार। मिठा नीवी नानका गुंज गई है तत्, ये केड़ी बाणी चो लै गए, आसा दी वार विचो, ते किन्ने लिखी है, श्री गुरु नानक देव जी ने लिखी है, ठीक है। तो उन्होंने किया है कि सानू जीवन दे विच निमरता ते मिठास दान करनी चाहिए है। नेक्स्ट है मिठे ते कौड़े बोलां दा असर। मिठे ते कौड़े बोलां दा की असर है, जे कोई इंसान मिठा बोलता है, ठीक है, तो उहदा की असर पैंदा है, ते कौड़ा बोलन दा की असर है। जे बेटा आपां किसे नाल मिठा बोलांगे, ठीक है, सानू भी खुशी मिलेगी, पर जे असीं कौड़ा बोलांगे, ठीक है, तो साडे शरीर ते ही उहदा माड़ा प्रभाव पएगा, ठीक है, साडा तन मन ही दुखी होएगा, सानू कई तरह दी बीमारियां लगनगियां। जिवें गुरु नानक देव जी ने लिखा है, नानक फिक्का बोलीए तन मन फिक्का होए, भाव कि जे असीं किसे नाल माड़ा बोलदे आ, फिक्का बोलदे आ, तां उहदा साडे ते ही असर हुंदा है। नेक्स्ट है निमरता सब तो वड्डा गुण। निमरता की है सब तो वड्डा गुण है, दुनिया के जिन्ने भी गुण है, ठीक है, सब तो वड्डा गुण केड़ा है, निमरता धारण करना, निभ के रहना। जेड़ा जिस इंसान दे बेटा निमरता होएगी, वह इंसान जीवन दे विच कुछ भी हासिल कर सकेगा। नेक्स्ट है हंकार एक वड्डा अवगुण। जेड़ा हंकारी व्यक्ति हुंदा है, वह कहिंदा जेड़ा हंकार है सब तो वड्डा अवगुण है। ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਸਿੰਮਲ ਦੇ ਰੁੱਖ ਦੀ ਉਦਾਹਰਨ ਦਿੱਤੀ ਸੀ, ਠੀਕ ਹੈ, ਇਹਦੇ ਚ ਲਿਖ ਸਕਦੇ ਹੋ ਸਿੰਮਲ ਦੇ ਰੁੱਖ ਦੀ ਉਦਾਹਰਨ, ਠੀਕ ਹੈ ਬੇਟਾ। ਇੱਕ ਸਿੰਮਲ ਦਾ ਰੁੱਖ ਹੁੰਦਾ ਹੈ, ਸਿੰਮਲ ਦਾ ਰੁੱਖ ਬੇਟਾ ਸਭ ਤੋਂ ਵੱਡੇ ਆਕਾਰ ਦਾ ਹੁੰਦਾ ਹੈ, ਵੱਡ ਆਕਾਰੀ ਹੁੰਦਾ ਹੈ, ਜਿਹਦਾ ਆਕਾਰ ਬੜਾ ਵੱਡਾ ਹੁੰਦਾ ਹੈ, ਪਰ ਉਹਦੇ ਫਲ ਕੀ ਹਨ, ਬੜੇ ਬਕ ਬਕੇ ਹੁੰਦੇ ਹਨ, ਬੇਸਵਾਦ ਹੁੰਦੇ ਹਨ, ਜਿਹਦਾ ਕੋਈ ਕਿਸੇ ਨੂੰ ਲਾਭ ਨਹੀਂ ਹੈ, ਠੀਕ ਹੈ, ਨਾ ਤਾਂ ਉਹਦਾ ਲਾਭ ਪਸ਼ੂ ਪੰਛੀਆਂ ਨੂੰ ਹੁੰਦਾ ਹੈ, ਨਾ ਤਾਂ ਮਨੁੱਖਾਂ ਨੂੰ, ਤੇ ਨਾ ਤਾਂ ਬੇਟਾ ਪੰਛੀ ਉੱਤੇ ਆਪਣਾ ਆਲਾ ਬਣਾ ਸਕਦੇ ਹਨ। ਓਕੇ, ਨੈਕਸਟ ਹੈ, ਨੈਕਸਟ ਪੁਆਇੰਟ, ਵਿਖਾਵੇ ਵਾਲੀ ਨਿਮਰਤਾ ਵਿਅਰਥ। ਜਿਹੜਾ ਇਨਸਾਨ ਵਿਖਾਵਾ ਕਰਦਾ ਹੈ, ਥੈਂਕ ਯੂ ਬੇਟਾ। ਨੈਕਸਟ ਹੈ, ਠੀਕ ਹੈ, ਫੋਰਥ ਪੁਆਇੰਟ ਆਪਾਂ ਕਰ ਲਏ ਹੋਏ 9th ਕਲਾਸ ਫਸਟ ਪੀਰੀਅਡ ਦੇ ਵਿੱਚ। ਨੈਕਸਟ ਆਪਾਂ 5th ਪੁਆਇੰਟ ਕਰਨਾ ਸੀ, 9th ਏ ਵਾਲੇ ਵੀ ਧਿਆਨ ਨਾਲ ਸੁਣੋ ਬੇਟਾ, ਵਿਖਾਵੇ ਵਾਲੀ ਨਿਮਰਤਾ ਵਿਅਰਥ। ਬੇਟਾ ਕਈ ਇਨਸਾਨ ਹੈ ਜਿਹੜਾ ਵਿਖਾਵੇ ਦੇ ਤੌਰ ਤੇ ਕਿਸੇ ਨਾਲ ਮਿੱਠਾ ਬੋਲਦੇ ਹਨ। ਹੁਣ ਜੇ ਸਾਨੂੰ ਕਿਸੇ ਦੀ ਲੋੜ ਹੈ, ਠੀਕ ਹੈ, ਸਪੋਜ਼ ਕਰੋ ਆਪਾਂ ਕਿਸੇ ਕੋਲ ਕੋਈ ਕੰਮ ਕਰਾਉਣਾ ਹੈ, ਠੀਕ ਹੈ, ਸਾਨੂੰ ਕਿਸੇ ਦੀ ਹੈਲਪ ਚਾਹੀਦੀ, ਵੈਸੇ ਤਾਂ ਅਸੀਂ ਉਹਦੇ ਨਾਲ ਬੜਾ ਗਲਤ ਢੰਗ ਨਾਲ ਬੋਲਾਂਗੇ, ਠੀਕ ਹੈ, ਗੁੱਸੇ ਨਾਲ ਬੋਲਾਂਗੇ, ਪਰ ਸਾਨੂੰ ਜਦੋਂ ਕਿਸੇ ਦੀ ਜ਼ਰੂਰਤ ਹੈ, ਲੋੜ ਹੈ, ਤਾਂ ਉਸ ਟਾਈਮ ਅਸੀਂ ਕਿਸੇ ਨਾਲ ਅਸੀਂ ਬੜਾ ਬੜਾ ਮਿੱਠਾ ਬੋਲਦੇ ਹਾਂ, ਪਲੀਜ਼, ਠੀਕ ਹੈ, ਮੈਨੂੰ ਆਪਣੀ ਨੋਟਬੁੱਕ ਦੇ ਦੇ, ਤੇ ਅੱਗੇ ਪਿੱਛੇ ਤਾਂ ਆਪਾਂ ਉਹਦੇ ਨਾਲ ਬੜਾ ਗੁੱਸੇ ਨਾਲ ਬੋਲਦੇ ਹਾਂ, ਪਰ ਜਦੋਂ ਸਾਨੂੰ ਕਿਸੇ ਦੀ ਲੋੜ ਹੈ ਤੇ ਆਪਾਂ ਉਹਦੇ ਨਾਲ ਕੀ ਬੋਲਦੇ ਹਾਂ, ਨਿਮਰਤਾ ਨਾਲ ਬੋਲਦੇ ਹਾਂ, ਭਾਵ ਕਿ ਜਿਹੜੇ ਇਨਸਾਨ ਵਿਖਾਵੇ ਦੇ ਤੌਰ ਤੇ, ਭਾਵ ਕਿ ਜਦੋਂ ਸਾਨੂੰ ਕਿਸੇ ਦੀ ਲੋੜ ਹੈ, ਉਹਦੀ ਮਦਦ ਦੀ ਲੋੜ ਹੈ, ਤੇ ਉਸ ਸਮੇਂ ਤੋਂ ਉਹਨਾਂ ਨੇ ਬੜਾ ਮਿੱਠਾ ਬੋਲ ਲਿਆ, ਠੀਕ ਹੈ, ਨਿਮਰਤਾ ਧਾਰਨ ਕਰ ਲਈ, ਨਿਮ ਕੇ, ਠੀਕ ਹੈ, ਰਿਕੁਐਸਟ ਕਰ ਦਿੱਤੀ, ਪਰ ਅੱਗੇ ਪਿੱਛੇ, ਠੀਕ ਹੈ, ਅਸੀਂ ਉਹਨਾਂ ਨਾਲ ਗਲਤ ਢੰਗ ਨਾਲ ਬੋਲਦੇ ਹਾਂ। ਜਿਵੇਂ ਕੋਈ ਬੇਟਾ ਅਸੀਂ ਕਿਸੇ ਚੋਰ ਨੂੰ ਦੇਖ ਲਓ, ਜਿਹੜਾ ਚੋਰੀ ਕਰਦਾ ਫੜਿਆ ਜਾਂਦਾ ਹੈ,
ਠੀਕ ਹੈ, ਉਹ ਪੁਲਿਸ ਦੇ ਸਾਹਮਣੇ ਕਿੰਨੀਆਂ ਮਿੰਨਤਾਂ ਪਾਉਂਦਾ ਹੈ, ਠੀਕ ਹੈ, ਬੜੀਆਂ ਮਿੰਨਤਾਂ ਪਾ ਕੇ ਬੜਾ ਨਿਭ ਕੇ ਕਹਿੰਦਾ ਹੈ ਕਿ ਮੈਨੂੰ ਛੱਡ ਦਿਓ, ਮੈਂ ਅੱਗੇ ਤੋਂ ਚੋਰੀ ਨਹੀਂ ਕਰਾਂਗਾ, ਜਾਂ ਕੋਈ ਅਪਰਾਧੀ ਹੈ, ਠੀਕ ਹੈ, ਇਸੇ ਤਰ੍ਹਾਂ ਕੋਈ ਅਪਰਾਧੀ ਨੂੰ ਲੈ ਲਓ, ਠੀਕ ਹੈ, ਅਪਰਾਧੀ ਵੀ ਕੀ ਕਹੇਗਾ ਵੀ ਅੱਗੋਂ ਤੋਂ ਮੈਂ ਅਪਰਾਧ ਨਹੀਂ ਕਰਾਂਗਾ ਜਾਂ ਇਹ ਕੰਮ ਨਹੀਂ ਕਰਾਂਗਾ, ਠੀਕ ਹੈ। ਇਸੇ ਤਰ੍ਹਾਂ ਦੁਨੀਆ ਦੇ ਕਿੰਨੇ ਹੀ ਇਨਸਾਨ ਹਨ ਜੋ ਆਪਣਾ ਕੰਮ ਕਰਵਾਉਣ ਦੇ ਲਈ ਸਿਰਫ ਵਿਖਾਵੇ ਦੇ ਤੌਰ ਤੇ ਮਿੱਠਾ ਬੋਲਦੇ ਹਨ। ਕਲੀਅਰ ਹੈ ਬੇਟਾ? ਪਰ ਅਜਿਹੀ ਨਿਮਰਤਾ ਗੁਰੂ ਨਾਨਕ ਦੇਵ ਜੀ ਨੇ ਕਿ ਕਿਸੇ ਕੰਮ ਨਹੀਂ, ਜਿਹੜੀ ਨਿਮਰਤਾ ਸੀ ਵਿਖਾਵੇ ਦੇ ਤੌਰ ਤੇ ਆਪਣਾ ਕੰਮ ਨਿਕਾਲਣ ਦੇ ਲਈ, ਠੀਕ ਹੈ, ਜਿਹੜਾ ਨਿਮਰਤਾ ਧਾਰਨ ਕਰਦੇ ਆ, ਅਜਿਹੀ ਨਿਮਰਤਾ ਦਾ ਕੋਈ ਲਾਭ ਨਹੀਂ, ਕੋਈ ਫਾਇਦਾ ਨਹੀਂ। ਕਲੀਅਰ ਹੈ ਬੇਟਾ ਸਭ ਨੂੰ ਇਹ ਪੁਆਇੰਟ? ਬੇਟਾ ਕਲੀਅਰ ਹੈ ਸਭ ਨੂੰ ਇਹ ਪੁਆਇੰਟ? ਵਿਖਾਵੇ ਵਾਲੀ ਨਿਮਰਤਾ ਕਲੀਅਰ ਹੈ? ਓਕੇ, ਨੈਕਸਟ ਹੈ ਨਿਮਰਤਾ ਤੇ ਮਿਠਾਸ ਦੇ ਲਾਭ, ਉਹਨਾਂ ਦਾ ਫਾਇਦਾ ਕੀ ਹੈ? ਠੀਕ ਹੈ, ਜਿਹੜਾ ਇਨਸਾਨ ਦੇ ਵਿੱਚ ਨਿਮਰਤਾ ਹੋਏਗੀ, ਮਿਠਾਸ ਹੋਏਗੀ, ਉਹਦਾ ਤੁਹਾਨੂੰ ਕੀ ਫਾਇਦਾ ਹੋਏਗਾ? ਐਨੀ ਸਟੂਡੈਂਟ ਬੇਟਾ ਸੁਣਾਏਗਾ ਤੁਹਾਨੂੰ, ਜੇ ਅਸੀਂ ਆਪਾਂ ਮਿੱਠਾ ਬੋਲਦੇ ਹਾਂ ਹਮੇਸ਼ਾ ਨਿਭ ਕੇ ਰਹਿੰਦੇ ਹਾਂ, ਤਾਂ ਸਾਨੂੰ ਕੀ ਫਾਇਦਾ ਹੁੰਦਾ ਹੈ? ਰੇਜ਼ ਯੋਰ ਹੈਂਡ ਬੇਟਾ। ਮੈਮ ਜੇ ਅਸੀਂ ਨਿਮਰਤਾ ਨੂੰ ਧਾਰਨ ਕਰਾਂਗੇ ਤਾਂ ਅਸੀਂ ਆਪਣੇ ਆਪ ਨੂੰ ਤਾਂ ਖੁਸ਼ ਰੱਖਾਂਗੇ ਹੀ, ਤੇ ਆਪਣੇ ਆਸ ਪਾਸ ਦੇ ਲੋਕਾਂ ਨੂੰ ਵੀ ਖੁਸ਼ ਰੱਖ ਸਕਾਂਗੇ। ਇਸ ਤੋਂ ਇਲਾਵਾ ਅਸੀਂ ਉਹਨਾਂ ਨੂੰ ਗੁੱਸਾ ਕਰਨ ਤੋਂ ਬਚਾਂਗੇ, ਤੇ ਉਹਨਾਂ ਨੂੰ ਵੀ ਖੁਸ਼ ਰੱਖਣ ਪਾਣਗੇ, ਤੇ ਉਹਨਾਂ ਦੀ ਵੀ ਗੱਲਾਂ ਨੂੰ ਸਮਝ ਪਾਣਗੇ, ਕਿਉਂਕਿ ਗੁੱਸੇ ਵਿੱਚ ਅਸੀਂ ਕਿਸੇ ਦੀ ਗੱਲਾਂ ਨਹੀਂ ਸਮਝ ਸਕਦੇ। ਵੈਰੀ ਗੁੱਡ, ਵੈਰੀ ਗੁੱਡ, ਵੈਰੀ ਗੁੱਡ, ਵੈਰੀ ਗੁੱਡ। 9C ਵਾਲਾ, ਐਨੀ ਸਟੂਡੈਂਟ? 9C ਤਨਵੀਨ, ਯੈਸ ਬੇਟਾ ਤਨਵੀਨ। ਜ਼ਿੰਦਗੀ ਵਿੱਚ ਮਿੱਠੇ ਬੋਲ ਬੋਲਣ ਤੇ ਨਿਮਰਤਾ ਧਾਰਨ ਕਰਨ ਵਾਲਾ ਮਨੁੱਖ ਹਮੇਸ਼ਾ ਸਫਲ ਹੁੰਦਾ ਹੈ। ਅਜੇ ਹਰ ਪਾਸਿਓਂ ਪਿਆਰ ਤੇ ਸਤਿਕਾਰ ਮਿਲਦਾ ਹੈ। ਨਿਮਰ ਅਤੇ ਮਿੱਠਾ ਵਾਲਾ ਵਿਅਕਤੀ ਹਰ ਤਰ੍ਹਾਂ ਦੇ ਨੁਕਸਾਨ ਤੋਂ ਬਚ ਜਾਂਦਾ ਹੈ। ਉਸ ਦਾ ਜੀਵਨ ਹਮੇਸ਼ਾ ਖੁਸ਼ੀਆਂ ਨਾਲ ਭਰ ਜਾਂਦਾ ਹੈ। ਵੈਰੀ ਗੁੱਡ, ਵੈਰੀ ਗੁੱਡ। 9C ਔਰ 9th ਹੈ ਨਿਮਰਤਾ ਤੇ ਮਿਠਾਸ ਦੇ ਕੀ ਲਾਭ ਹੈ, ਕੀ ਫਾਇਦਾ ਹੈ? ਜਿਹੜਾ ਇਨਸਾਨ ਦੇ ਮਿੱਠਾ ਜਿਸ ਇਨਸਾਨ ਦੇ ਵਿੱਚ ਨਿਮਰਤਾ ਹੋਏਗੀ, ਮਿਠਾਸ ਹੋਏਗੀ, ਠੀਕ ਹੈ, ਉਹ ਇਨਸਾਨ ਸਾਰੇ ਪਾਸੋਂ ਇੱਜ਼ਤ ਖੜਦਾ ਹੈ, ਵਡਿਆਈ ਖੜਦਾ ਹੈ, ਹਰ ਇਨਸਾਨ ਉਹਦੀ ਪ੍ਰਸ਼ੰਸਾ ਕਰਦਾ ਹੈ, ਪ੍ਰੇਜ਼ ਕਰਦਾ ਹੈ ਕਿ ਇਨਸਾਨ ਕਿੰਨਾ ਮਿੱਠਾ ਬੋਲਦਾ ਹੈ, ਨਿਮਰਤਾ ਧਾਰਨ ਕਰਨੇ ਕੀਤੀ ਹੋਈ ਹੈ, ਠੀਕ ਹੈ। ਜਦੋਂ ਕਦੇ ਵੀ ਅਜਿਹੇ ਇਨਸਾਨ ਨੂੰ, ਠੀਕ ਹੈ, ਜਿਹਦੇ ਵਿੱਚ ਮਿਠਾਸ ਹੈ ਜਾਂ ਨਿਮਰਤਾ ਹੈ, ਕਦੇ ਵੀ ਕਿਸੇ ਚੀਜ਼ ਦੀ ਲੋੜ ਹੈ, ਮਦਦ ਦੀ ਲੋੜ ਹੈ, ਤਾਂ ਸਾਰੇ ਉਸ ਵਿਅਕਤੀ ਦੀ ਮਦਦ ਕਰਨ ਲਈ ਤਿਆਰ ਹੁੰਦੇ ਹਨ। ਤੇ ਅਜਿਹਾ ਵਿਅਕਤੀ ਕਦੇ ਵੀ ਜ਼ਿੰਦਗੀ ਦੇ ਵਿੱਚ ਮਾਰ ਨਹੀਂ ਖਾਂਦਾ, ਠੀਕ ਹੈ, ਅਸਫਲਤਾ ਹਾਸਲ ਨਹੀਂ ਕਰਦਾ, ਹਮੇਸ਼ਾ ਜ਼ਿੰਦਗੀ ਦੀਆਂ ਉਚਾਈਆਂ ਨੂੰ ਛੁੰਦਾ ਹੈ, ਤੇ ਪਰਮਾਤਮਾ ਵੀ ਬੇਟਾ ਅਜਿਹੇ ਵਿਅਕਤੀ ਦੀ ਮਦਦ ਕਰਦਾ ਹੈ, ਠੀਕ ਹੈ। ਜਿਸ ਇਨਸਾਨ ਦੇ ਵਿੱਚ ਨਿਮਰਤਾ ਹੋਏਗੀ, ਮਿਠਾਸ ਹੋਏਗੀ, ਜਿਹੜਾ ਵਿਅਕਤੀ ਦੂਸਰੇ ਨੂੰ ਨੁਕਸਾਨ ਨਹੀਂ ਪਹੁੰਚਾਏਗਾ, ਉਸ ਇਨਸਾਨ ਦੀ ਮਦਦ ਬੇਟਾ ਪਰਮਾਤਮਾ ਵੀ ਕਰੇਗਾ। ਸਮਝ ਲੱਗ ਗਈ ਬੇਟਾ ਪੁਆਇੰਟ? ਨੈਕਸਟ ਹੈ ਨਿਮਰਤਾ ਧਾਰਨ ਕਰਨ ਲਈ ਯਤਨ, ਠੀਕ ਹੈ, ਸਾਨੂੰ ਕਿਹੜੇ ਕਿਹੜੇ ਯਤਨ ਕਰਨੇ ਚਾਹੀਦੇ ਹੈ, ਠੀਕ ਹੈ, ਕਿ ਸਾਡੇ ਵਿੱਚ ਨਿਮਰਤਾ ਆ ਜਾਵੇ। ਇੱਕ ਤਾਂ ਸਾਨੂੰ ਸਭ ਤੋਂ ਮੇਨ ਆਪਣੇ ਜਿਹੜਾ ਹੰਕਾਰ ਹੈ, ਹੋਮੇ ਹੈ, ਉਹਨੂੰ ਤਿਆਗ ਦਿਓ, ਠੀਕ ਹੈ, ਜਿਹੜਾ ਹੰਕਾਰ ਨੂੰ ਤਿਆਗ ਦਿਓ, ਠੀਕ ਹੈ, ਸਾਡੇ ਵਿੱਚ ਜੋ ਹੰਕਾਰ ਹੈ, ਹੋਮੇ ਹੈ, ਉਹਨੂੰ ਸਾਨੂੰ ਤਿਆਗ ਦੇਣਾ ਚਾਹੀਦਾ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਆਪਣੇ ਅੰਦਰੋਂ ਹੰਕਾਰ ਨੂੰ, ਹੋਮੇ ਨੂੰ ਤਿਆਗ ਦਾਂਗੇ, ਤਾਂ ਸਾਡੇ ਦੇ ਵਿੱਚ ਜਿਹੜਾ ਕਿ ਨਿਮਰਤਾ ਆਣੀ ਸ਼ੁਰੂ ਹੋ ਜਾਏਗੀ। ਤੇ ਦੂਸਰਾ ਹੈ, ਠੀਕ ਹੈ, ਸਾਨੂੰ ਬੇਟਾ ਹੌਸਲਾ ਰੱਖਣਾ ਚਾਹੀਦਾ ਹੈ। ਜੇ ਕਦੇ ਅਸੀਂ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੋਏ, ਠੀਕ ਹੈ, ਅਸੀਂ ਮਿਹਨਤ ਕੀਤੀ ਹੈ ਪਰ ਸਫਲ ਨਹੀਂ ਹੋਏ, ਜਾਂ ਪਰਮਾਤਮਾ ਨੇ, ਠੀਕ ਹੈ, ਸਾਨੂੰ ਉਹ ਚੀਜ਼ ਨਹੀਂ ਦਿੱਤੀ, ਠੀਕ ਹੈ, ਅਸੀਂ ਬਾਰ ਬਾਰ ਪਰਮਾਤਮਾ ਦੀ ਅਰਦਾਸ ਕੀਤੀ ਪਰ ਸਾਨੂੰ ਉਹ ਚੀਜ਼ ਨਹੀਂ ਮਿਲੀ, ਤਾਂ ਸਾਨੂੰ ਕਦੇ ਵੀ ਆਪਣੇ ਅੰਦਰ ਗੁੱਸਾ ਜਾਂ ਨਾਰਾਜ਼ਗੀ ਨਹੀਂ ਲੈ ਕੇ ਆਉਣੀ ਚਾਹੀਦੀ, ਹੌਸਲਾ ਰੱਖਣਾ ਚਾਹੀਦਾ ਹੈ, ਠੀਕ ਹੈ। ਦੂਸਰਾ ਕਿਹੜਾ ਗੁਣ ਹੈ? ਹੌਸਲਾ ਰੱਖੋ, ਧੀਰਜ ਰੱਖੋ, ਠੀਕ ਹੈ ਜੀ। ਕਦੀ ਅਸੀਂ ਜ਼ਿੰਦਗੀ ਦੇ ਵਿੱਚ ਮਿਹਨਤ ਕਰਨ ਦੇ ਬਾਵਜੂਦ ਵੀ ਬੇਟਾ ਅਸਫਲ ਹੋ ਗਿਆ ਜਾਂ ਪਰਮਾਤਮਾ ਨੇ ਸਾਡੀ ਕੋਈ ਇੱਛਾ ਨਹੀਂ ਪੂਰੀ ਕੀਤੀ, ਠੀਕ ਹੈ, ਤਾਂ ਸਾਨੂੰ ਨਾਰਾਜ਼ ਨਹੀਂ ਹੋਣਾ ਚਾਹੀਦਾ, ਆਪਣੇ ਅੰਦਰ ਗੁੱਸਾ ਨਹੀਂ ਲੈ ਕੇ ਆਉਣਾ, ਠੀਕ ਹੈ, ਤੇ ਹੌਸਲਾ ਰੱਖਣਾ ਚਾਹੀਦਾ ਹੈ, ਤੇ ਵਿਸ਼ਵਾਸ ਰੱਖੋ ਪਰਮਾਤਮਾ ਤੇ, ਤੇ ਮਿਹਨਤ ਕਰੋ, ਇੱਕ ਨਾ ਇੱਕ ਦਿਨ ਤੁਸੀਂ ਜ਼ਰੂਰ ਸਫਲ ਹੋ ਜਾਓਗੇ। ਦੇਖਿਨ ਗੁਣ ਕਿਹੜਾ ਹੈ? ਕਿ ਸਾਨੂੰ ਹੌਸਲਾ ਰੱਖਣਾ ਚਾਹੀਦਾ ਹੈ। ਥਰਡ ਹੈ ਕਿਹੜਾ ਯਤਨ ਕਰਨਾ ਚਾਹੀਦਾ? ਨੇਕੀ ਜਾਂ ਮਦਦ, ਠੀਕ ਹੈ,
ਨਿਮਰਤਾ ਧਾਰਨ ਕਰਨ ਦਾ ਯਤਨ ਕਰ ਲਈਏ ਪੁਆਇੰਟਸ ਹੈ ਕਿਹੜੇ ਕਿਹੜੇ ਪੁਆਇੰਟ ਠੀਕ ਹੈ ਕਿਹੜੀ ਕਿਹੜੀ ਗੱਲਾਂ ਨੂੰ ਪ੍ਰਣਾ ਦਿੰਦੇ ਹਾਂ ਸੈਕ ਥਰਡ ਹੈ ਨੇਕੀ ਧਾਰਨ ਕਰੋ ਨੇਕੀ ਕਿਸੇ ਦੀ ਮਦਦ ਕਰੋ ਠੀਕ ਹੈ ਜੇ ਤੁਹਾਡੇ ਸਾਹਮਣੇ ਕੋਈ ਵਿਅਕਤੀ ਬੜੀ ਦੁੱਖ ਦੇ ਵਿੱਚ ਹੈ ਬੜੀ ਤਕਲੀਫ ਹੈ ਠੀਕ ਹੈ ਤਾਂ ਉਸ ਵਿਅਕਤੀ ਨੂੰ ਤੁਹਾਡੀ ਮਦਦ ਦੀ ਜ਼ਰੂਰਤ ਹੈ ਤਾਂ ਉਹਦੀ ਮਦਦ ਕਰੋ ਠੀਕ ਹੈ ਉਹਦੀ ਹੈਲਪ ਕਰੋ ਠੀਕ ਹੈ ਜੇ ਤੁਸੀਂ ਕਿਸੇ ਵਿਅਕਤੀ ਦੀ ਮਦਦ ਕਰੋਗੇ ਠੀਕ ਹੈ ਤਾਂ ਉਹ ਵਿਅਕਤੀ ਤੁਹਾਨੂੰ ਕਿੰਨੀ ਅਸੀਸਾਂ ਦੇਵੇਗਾ ਕਿੰਨੀਆਂ ਦੁਆਵਾਂ ਦੇਵੇਗਾ ਤੇ ਇਹ ਵੀ ਕੀ ਹੈ ਨਿਮਰਤਾ ਧਾਰਨ ਕਰਨ ਦੇ ਲਈ ਜਿਹੜਾ ਬਹੁਤ ਵੱਡਾ ਜਿਹੜਾ ਕਿ ਇਹ ਯਤਨ ਹੈ ਜੇ ਤੁਸੀਂ ਸਾਡੇ ਵਿੱਚ ਨੇਕੀ ਹੋਏਗੀ ਜਾਂ ਤੁਹਾਡਾ ਜਿਹੜਾ ਕਿ ਤੁਸੀਂ ਕਿਸੇ ਦੀ ਮਦਦ ਕਰੋਗੇ ਕਲੀਅਰ ਬੇਟਾ ਜੇ ਸੈਕਿੰਡ ਹੈ ਦਿਆ ਠੀਕ ਹੈ ਨੈਕਸਟ ਹੈ ਦਿਆ ਦਿਆ ਦੀ ਭਾਵਨਾ ਦੂਸਰੇ ਤੇ ਦਿਆ ਕਰੋ ਠੀਕ ਹੈ ਉਹਦੀ ਮਦਦ ਕਰੋ ਜੇ ਅਸੀਂ ਅਜਿਹੇ ਗੁਣਾਂ ਨੂੰ ਅਪਣਾਵਾਂਗੇ ਤੇ ਸਾਡੇ ਵਿੱਚ ਆਪਣੇ ਆਪ ਹੀ ਨਿਮਰਤਾ ਤੇ ਮਿਠਾਸ ਆ ਜਾਏਗੀ ਓਕੇ ਜੇ ਬੇਟਾ ਅਸੀਂ ਅਜਿਹੇ ਗੁਣਾਂ ਨੂੰ ਧਾਰਨ ਕਰ ਲਾਂਗੇ ਤਾਂ ਸਾਡੇ ਵਿੱਚ ਆਪਣੇ ਆਪ ਹੀ ਨਿਮਰਤਾ ਜੀ ਕਿਹੜੇ ਕਿਹੜੇ ਹੈ ਫਸਟ ਪੁਆਇੰਟ ਹੰਕਾਰ ਨੂੰ ਤਿਆਗ ਦਿਓ ਮੀਨ ਠੀਕ ਹੈ ਸੈਕਿੰਡ ਹੈ ਹੌਸਲਾ ਹੌਸਲਾ ਰੱਖੋ ਥਰਡ ਹੈ ਨੇਕੀ ਜਾਂ ਮਦਦ ਦਿਆ ਨੈਕਸਟ ਹੈ ਕ੍ਰੋਧ ਠੀਕ ਹੈ ਕ੍ਰੋਧ ਨੂੰ ਗੁੱਸੇ ਨੂੰ ਵੀ ਤਿਆਗ ਦਿਓ ਠੀਕ ਹੈ ਗੁੱਸੇ ਨੂੰ ਵੀ ਤਿਆਗ ਜੇ ਅਜਿਹੀਆਂ ਗੱਲਾਂ ਨੂੰ ਅਸੀਂ ਅਪਣਾਵਾਂਗੇ ਤਾਂ ਸਾਡੇ ਵਿੱਚ ਨਿਮਰਤਾ ਜ਼ਰੂਰ ਆ ਜਾਏਗੀ ਲਾਸਟ ਹੈ ਸਾਰੰਸ਼ ਕਿ ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਜੇ ਜਿਸ ਇਨਸਾਨ ਦੇ ਵਿੱਚ ਮਿਠਾਸ ਤੇ ਨਿਮਰਤਾ ਹੋਏਗੀ ਉਹੀ ਇਨਸਾਨ ਜਿਹੜਾ ਕਿ ਜ਼ਿੰਦਗੀ ਦੇ ਵਿੱਚ ਹਰ ਮੁਸ਼ਕਲ ਨੂੰ ਠੀਕ ਹੈ ਹਰ ਮੁਸੀਬਤ ਦਾ ਸਾਹਮਣਾ ਕਰ ਸਕੇਗਾ ਠੀਕ ਹੈ ਜਿਸ ਇਨਸਾਨ ਦੇ ਵਿੱਚ ਨਿਮਰਤਾ ਜਾਂ ਮਿਠਾਸ ਹੋਏਗੀ ਅਜਿਹਾ ਇਨਸਾਨ ਜ਼ਿੰਦਗੀ ਦੇ ਵਿੱਚ ਬੇਟਾ ਕਿਸੇ ਵੀ ਮੁਸੀਬਤ ਦਾ ਸਾਹਮਣਾ ਖੁਸ਼ੀ ਖੁਸ਼ੀ ਹੱਸਦੇ ਹੱਸਦੇ ਕਰ ਸਕੇਗਾ ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਤਰੱਕੀ ਹਾਸਲ ਕਰੇਗਾ ਜੀਵਨ ਦੀਆਂ ਉਚਾਈਆਂ ਨੂੰ ਛੂਵੇਗਾ ਤੇ ਜਿਹੇ ਵਿਅਕਤੀ ਦੀ ਮਦਦ ਪਰਮਾਤਮਾ ਵੀ ਕਰਦਾ ਹੈ ਜਿਸ ਇਨਸਾਨ ਦੇ ਵਿੱਚ ਨਿਮਰਤਾ ਹੁੰਦੀ ਹੈ ਤੇ ਮਿਠਾਸ ਹੁੰਦੀ ਹੈ ਇਸ ਲਈ ਬੇਟਾ ਸਾਨੂੰ ਗੁਰੂ ਨਾਨਕ ਦੇਵ ਜੀ ਦੀ ਲਿਖੀ ਹੋਈ ਤੁੱਕ ਮਿੱਠ ਨੀਵੀ ਨਾਨਕਾ ਗੁਣ ਚੰਗੇ ਤੱਤ ਤੇ ਆਪਣਾ ਜੀਵਨ ਜਿਹੜਾ ਕਿ ਬਤੀਤ ਕਰਨਾ ਚਾਹੀਦਾ ਹੈ ਕਲੀਅਰ ਬੇਟਾ ਸਭ ਨੂੰ ਸਮਝ ਆ ਗਈ ਐਸੇ ਯੈਸ ਬੇਟਾ ਕਲੀਅਰ ਬੇਟਾ ਸਭ ਨੂੰ ਫਿਫਥ ਪੁਆਇੰਟ ਹੈ ਵਿਖਾਵੇ ਵਲੀ ਨਿਮਰਤਾ ਵਿਅਰਥ ਹੁਣ ਕੋਈ ਇਨਸਾਨ ਬੇਟਾ ਵਿਖਾਵੇ ਤੌਰ ਤੇ ਠੀਕ ਹੈ ਜਦੋਂ ਵੈਸੇ ਤਾਂ ਅਸੀਂ ਵੈਸੇ ਤਾਂ ਉਹ ਇਨਸਾਨ ਸਾਨੂੰ ਪਤਾ ਹੈ ਬੜਾ ਹੰਕਾਰੀ ਹੈ ਉਹਦੇ ਚ ਬੜਾ ਹੰਕਾਰ ਹੈ ਪਰ ਜਦੋਂ ਇਸ ਇਨਸਾਨ ਨੂੰ ਕਿਸੇ ਦੀ ਮਦਦ ਦੀ ਲੋੜ ਹੈ ਠੀਕ ਹੈ ਤਾਂ ਬੜਾ ਪਿਆਰ ਨਾਲ ਬੜੇ ਨਿਮਰਤਾ ਨਾਲ ਕਹੇਗਾ ਪਲੀਜ਼ ਮੇਰੀ ਮਦਦ ਕਰ ਦਿਓ ਪਲੀਜ਼ ਮੇਰੀ ਹੈਲਪ ਕਰ ਦਿਓ ਠੀਕ ਹੈ ਜਾਂ ਜਦੋਂ ਕੋਈ ਚੋਰ ਹੈ ਚੋਰੀ ਕਰਦਾ ਫੜਿਆ ਜਾਂਦਾ ਹੈ ਜਾਂ ਬੇਟਾ ਕੋਈ ਅਪਰਾਧੀ ਹੈ ਜਦੋਂ ਕੋਈ ਅਪਰਾਧ ਕਰਦਾ ਫੜਿਆ ਜਾਂਦਾ ਹੈ ਤਾਂ ਪੁਲਿਸ ਦੇ ਸਾਹਮਣੇ ਬੜੀ ਮਿੰਨਤਾਂ ਕਰਦਾ ਹੈ ਠੀਕ ਹੈ ਬੜੀ ਰਿਕੁਐਸਟ ਕਰਦਾ ਹੈ ਠੀਕ ਹੈ ਉਹਨਾਂ ਦੇ ਪੈਰਾਂ ਤੇ ਡਿੱਗ ਜਾਂਦਾ ਹੈ ਠੀਕ ਹੈ ਪਲੀਜ਼ ਮੈਨੂੰ ਮਾਫ਼ ਕਰ ਦਿਓ ਅਸੀਂ ਤਾਂ ਇਹ ਗਲਤੀ ਨਹੀਂ ਕਰਾਂਗੇ ਠੀਕ ਹੈ ਕਈ ਵਿਅਕਤੀ ਜਿਹੜਾ ਵਿਖਾਵੇ ਤੌਰ ਤੇ ਵੈਸੇ ਅਸਲ ਦੇ ਵਿੱਚ ਉਹਨਾਂ ਵਿੱਚ ਨਿਮਰਤਾ ਨਹੀਂ ਹੁੰਦੀ ਪਰ ਜਦੋਂ ਕਿਸੇ ਨੂੰ ਕਿਸੇ ਦੀ ਮਦਦ ਦੀ ਲੋੜ ਹੈ ਉਸ ਠੀਕ ਹੈ ਮਦਦ ਲੈਣ ਦੇ ਲਈ ਠੀਕ ਹੈ ਸਿਰਫ ਉਸ ਸਮੇਂ ਨਿਮਰਤਾ ਧਾਰਨ ਕਰਦੇ ਬਾਕੀ ਸਮੇਂ ਉਹ ਹੰਕਾਰ ਦੇ ਵਿੱਚ ਹੀ ਰਹਿੰਦੇ ਤੇ ਅਜਿਹੇ ਵਿਅਕਤੀ ਦੀ ਜਿਹੜੀ ਨਿਮਰਤਾ ਹੈ ਬਿਲਕੁਲ ਵਿਅਰਥ ਹੈ ਗੁਰੂ ਜੀ ਕਹਿੰਦੇ ਅਜਿਹਾ ਅਜਿਹੀ ਨਿਮਰਤਾ ਦਾ ਕੋਈ ਲਾਭ ਨਹੀਂ ਕੋਈ ਫਾਇਦਾ ਨਹੀਂ ਅਜਿਹੇ ਵਿਅਕਤੀ ਦੀ ਮਦਦ ਪਰਮਾਤਮਾ ਨਹੀਂ ਕਰਦਾ ਜੋ ਸਿਰਫ ਵਿਖਾਵੇ ਦੇ ਲਈ ਨਿਮਰਤਾ ਧਾਰਨ ਕਰਦਾ ਕਲੀਅਰ ਹੈ ਅੰਸ਼ੀਆ ਬੇਟਾ ਅੰਸ਼ੀਆ ਧੈਰਨ ਧੈਰਨ ਬੇਟਾ ਮੈਮ ਸਾਰਾਂਸ਼ ਰਿਪੀਟ ਕਰ ਦਿਓ ਓਕੇ ਸਾਰਾਂਸ਼ ਇਸ ਪ੍ਰਕਾਰ ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਆਪਣੇ ਜੀਵਨ ਦੇ ਵਿੱਚ ਮਿਠਾਸ ਤੇ ਨਿਮਰਤਾ ਧਾਰਨ ਕਰਨੀ ਚਾਹੀਦੀ ਜਿਹੜੇ ਇਨਸਾਨ ਜੀਵਨ ਦੇ ਵਿੱਚ ਮਿਠਾਸ ਤੇ ਨਿਮਰਤਾ ਧਾਰਨ ਕਰਨਗੇ ਉਹ ਜ਼ਿੰਦਗੀ ਦੇ ਵਿੱਚ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਕਿਸੇ ਵੀ ਮੁਸੀਬਤ ਦਾ ਸਾਹਮਣਾ ਠੀਕ ਹੈ ਕਰ ਸਕਦੇ ਹਨ ਅਤੇ ਜੀਵਨ ਦੇ ਵਿੱਚ ਠੀਕ ਹੈ ਤਰੱਕੀ ਹਾਸਲ ਕਰਦੇ ਹਨ ਜ਼ਿੰਦਗੀ ਦੀਆਂ ਉਚਾਈਆਂ ਨੂੰ ਚੁੰਮਦੇ ਹਨ ਤੇ ਅਜਿਹੇ ਵਿਅਕਤੀ ਦੀ ਮਦਦ ਵੀ ਪਰਮਾਤਮਾ ਖੁਦ ਕਰਦਾ ਹੈ ਕਿ ਇਸ ਲਈ ਸਾਨੂੰ ਗੁਰੂ ਨਾਨਕ ਦੇਵ ਜੀ ਲਿਖੀ ਤੁਕ ਤੇ ਅਧਾਰਿਤ ਆਪਣਾ ਜੀਵਨ ਕਰਨਾ ਚਾਹੀਦਾ ਹੈ ਕਲੀਅਰ ਹੈ ਬੇਟਾ ਧੈਰਨ ਯੈਸ ਮੈਮ ਓਕੇ ਸਭ ਨੂੰ ਕਲੀਅਰ ਹੈ ਬੇਟਾ ਐਸੇ ਸਭ ਨੂੰ ਸਮਝ ਆ ਗਿਆ 9th A ਔਰ C ਵੀਡੀਓ ਵੀ ਬੇਟਾ ਸੈਂਡ ਕਰਾਂਗੇ ਤੁਸੀਂ ਉਹ ਚ ਵੀ ਦੇਖ ਸਕਦੇ ਹੋ ਓਕੇ ਕਲੀਅਰ ਹੈ ਇਹ ਵਾਲਾ ਬੇਟਾ ਤੁਸੀਂ ਲੇਖ ਆਪਣੀ ਫੇਅਰ ਨੋਟਬੁੱਕ ਤੇ ਗ੍ਰਾਮਰ ਪਾਰਸ ਕਰ ਲੈਣਾ ਓਕੇ ਬੇਟਾ ਨੈਕਸਟ ਅਸੀਂ ਹੁਣ ਵੈਮੀ ਤਾਇਆ ਲੇਖ ਠੀਕ ਹੈ ਵੈਮੀ ਤਾਇਆ ਵਾਰਤਕ ਲੇਖ ਜੋ ਤੁਹਾਡਾ ਨੈਕਸਟ ਟੈਸਟ ਹੈ ਠੀਕ ਹੈ ਵੈਮੀ ਤਾਇਆ ਵਾਰਤਕ ਲੇਖ ਜੋ ਨੈਕਸਟ ਟੈਸਟ ਹੈ ਥਰਸਡੇ ਨੂੰ ਉਹ ਅਸੀਂ ਹੁਣ ਬੇਟਾ ਰਿਵਾਈਜ਼ ਕਰਦੇ ਹਾਂ ਓਕੇ ਨੈਕਸਟ ਬੇਟਾ ਹੁਣ ਅਸੀਂ ਲੇਖ ਕਰਾਂਗੇ ਵੈਮੀ ਤਾਇਆ ਵਾਰਤਕ ਲੇਖ ਇਹ ਤੁਹਾਡਾ ਨੈਕਸਟ ਥਰਸਡੇ ਨੂੰ ਟੈਸਟ ਹੈ ਠੀਕ ਹੈ ਇਹ ਅਸੀਂ ਕਰ ਚੁੱਕੇ ਹਾਂ ਇੱਕ ਵਾਰ ਰਿਵਾਈਜ਼ ਕਰਦੇ ਹਾਂ ਲੇਖ ਕਿਹਦਾ ਲਿਖਿਆ ਹੋਇਆ ਹੈ ਵਾਰਤਕ ਲੇਖ
ਸੂਬਾ ਸਿੰਘ ਦਾ ਰਾਈਟਰ ਦਾ ਨਾਮ ਵੀ ਅੱਛੀ ਤਰ੍ਹਾਂ ਲਰਨ ਕਰਨਾ ਹੈ ਕਿਉਂਕਿ ਬੇਟਾ ਐਮਸੀਕਿਊਜ਼ ਦੇ ਵਿੱਚ ਆਂਦਾ ਹੈ। ਵਹਿਮੀ ਤਰਕ ਦਾ ਲਿਖਿਆ ਹੈ ਸੂਬਾ ਸਿੰਘ ਦਾ। ਬੇਟਾ ਤੁਸੀਂ ਅੱਛੀ ਤਰ੍ਹਾਂ ਚੈਪਟਰ ਨੂੰ ਰੀਡ ਕਰਨਾ ਹੈ ਕਿਉਂਕਿ ਬੇਟਾ ਇਸ ਵਾਰ ਤੁਹਾਡੇ ਜਿਹੜੇ ਕੁਐਸਚਨ ਹੈ 1 ਮਾਰਕਸ ਆਣੇ ਹੈ ਐਮਸੀਕਿਊਜ਼ ਦੇ ਵਿੱਚ, ਕਿ ਸਾਰੇ ਆਪਸ਼ਨ ਨੂੰ ਪੜ੍ਹ ਕੇ ਤਾਂ ਹੀ ਬੇਟਾ ਟਿਕ ਲਗਾਉਣੇ। ਓਕੇ, ਇਸ ਲੇਖ ਦੇ ਵਿੱਚ ਬੇਟਾ ਲੇਖਕ ਨੇ ਮਨਸਾ ਰਾਮ, ਵਹਿਮੀ ਕਿਹਦਾ ਨਾਮ ਹੈ ਮਨਸਾ ਰਾਮ ਦਾ, ਵਹਿਮੀ ਤਾਇਆ ਕੌਣ ਹੈ ਮਨਸਾ ਰਾਮ। ਇਸ ਲੇਖ ਦੇ ਵਿੱਚ ਲੇਖਕ ਨੇ ਮਨਸਾ ਰਾਮ, ਠੀਕ ਹੈ, ਮਨਸਾ ਰਾਮ ਦੇ ਬਾਰੇ ਦੱਸਿਆ ਕਿ ਮਨਸਾ ਰਾਮ, ਠੀਕ ਹੈ, ਹਰ ਸਮੇਂ ਵਹਿਮਾਂ ਭਰਮਾਂ ਦੇ ਵਿੱਚ ਹੀ ਫਸਿਆ ਰਹਿੰਦਾ ਸੀ। ਠੀਕ ਹੈ, ਉਹ ਸਾਰੀ ਜ਼ਿੰਦਗੀ ਉਹਨੂੰ ਕੋਈ ਨਾ ਕੋਈ ਵਹਿਮ ਹੀ ਲੱਗਾ ਰਿਹਾ। ਠੀਕ ਹੈ, ਇਸ ਲਈ ਸਾਰੇ ਪਿੰਡ ਦੇ ਲੋਕ ਮਨਸਾ ਰਾਮ ਨੂੰ ਵਹਿਮੀ ਤਾਇਆ ਕਹਿ ਕੇ ਬੁਲਾਉਂਦੇ ਸਨ। ਠੀਕ ਹੈ, ਵਹਿਮੀ ਵਧੇਰੇ ਵਹਿਮੀ ਹੋਣ ਕਰਕੇ, ਠੀਕ ਹੈ, ਉਹਨੂੰ ਸਾਰਾ ਜਿਹੜਾ ਪਿੰਡ ਸੀ ਕੀ ਕਹਿ ਕੇ ਬੁਲਾਉਂਦਾ ਸੀ, ਵਹਿਮੀ ਤਾਇਆ। ਕੌਣ ਕਹਿ ਕੇ ਬੁਲਾਉਂਦਾ ਸੀ? ਸਾਰਾ ਪਿੰਡ, ਠੀਕ ਹੈ, ਜਾਂ ਪਿੰਡ ਦੇ ਲੋਕ, ਸਾਰਾ ਪਿੰਡ ਜਾਂ ਪਿੰਡ ਦੇ ਲੋਕ ਮਨਸਾ ਰਾਮ ਨੂੰ ਵਹਿਮੀ ਤਾਇਆ ਕਹਿ ਕੇ ਬੁਲਾਉਂਦੇ ਸਨ। ਇੱਕ ਵਾਰ ਬੇਟਾ ਲੇਖਕ ਮਨਸਾ ਰਾਮ ਨੂੰ ਮਿਲਣ ਲਈ ਜਾਂਦਾ ਹੈ। ਇੱਕ ਵਾਰ ਲੇਖਕ ਕੀ ਹੈ ਮਨਸਾ ਰਾਮ ਨੂੰ ਮਿਲਣ ਲਈ, ਠੀਕ ਹੈ, ਉਹਦੇ ਪਿੰਡ ਜਾਂਦਾ ਹੈ ਤਾਂ ਉਹ ਦੇਖਦਾ ਹੈ ਕਿ ਮਨਸਾ ਰਾਮ, ਠੀਕ ਹੈ, ਖੱਬੇ ਹੱਥ, ਠੀਕ ਹੈ, ਉਹਨੇ ਮਨਸਾ ਰਾਮ ਨੇ ਕੀ ਕੀਤੇ ਹੁੰਦੇ ਬੇਟਾ, ਮਨਸਾ ਰਾਮ ਨੇ ਸੱਜੇ ਹੱਥ ਦੀਆਂ ਉਂਗਲਾਂ ਦੇ ਪੋਟੇ, ਠੀਕ ਹੈ, ਸੱਜੇ ਮਨਸਾ ਰਾਮ ਨੇ ਸੱਜੇ ਹੱਥ ਦੀਆਂ ਉਂਗਲਾਂ ਦੇ ਪੋਟੇ ਇਹ ਚੀਜ਼ਾਂ ਆਉਂਦੀਆਂ, ਠੀਕ ਹੈ, ਖੱਬੇ ਹੱਥ ਦੀ ਨਬਜ਼ ਉੱਤੇ, ਠੀਕ ਹੈ, ਖੱਬੇ ਹੱਥ ਦੀ ਨਬਜ਼ ਉੱਤੇ ਰੱਖੇ ਹੁੰਦੇ ਹਨ ਤੇ ਮੂੰਹ ਵਿੱਚ ਕੀ ਪਾਇਆ ਹੁੰਦਾ ਥਰਮਾਮੀਟਰ। ਠੀਕ ਹੈ, ਪਹਿਲਾ ਵਹਿਮ ਹੈ ਵਾਲਾ ਥਰਮਾਮੀਟਰ, ਜੋ ਲੇਖਕ ਨੇ ਬਿਆਨ ਕੀਤਾ ਹੈ ਪਹਿਲਾ ਵਹਿਮ। ਠੀਕ ਹੈ, ਸਭ ਤੋਂ ਪਹਿਲਾਂ ਜਿਹੜਾ ਲੇਖ ਦੇ ਵਿੱਚ ਆਇਆ, ਸਭ ਤੋਂ ਪਹਿਲਾਂ ਵਹਿਮ, ਜਦੋਂ ਲੇਖਕ ਮਨਸਾ ਰਾਮ ਨੂੰ ਮਿਲਣ ਦੇ ਲਈ ਉਹਦੇ ਪਿੰਡ ਜਾਂਦਾ ਹੈ ਤਾਂ ਕੀ ਦੇਖਦਾ ਹੈ, ਉਹਨੇ ਸੱਜੇ ਹੱਥ ਦੀਆਂ, ਠੀਕ ਹੈ, ਵੀ ਐਮਸੀਕਿਊ ਦੇ ਵਿੱਚ ਆ ਸਕਦਾ ਹੈ, ਉਹਨੇ ਸੱਜੇ ਹੱਥ ਦੀਆਂ ਉਂਗਲਾਂ ਦੇ ਪੋਟੇ, ਖੱਬੇ ਹੱਥ ਦੀ ਨਬਜ਼ ਉੱਤੇ ਤੇ ਮੂੰਹ ਦੇ ਵਿੱਚ ਥਰਮਾਮੀਟਰ ਪਾਇਆ ਹੁੰਦਾ ਹੈ ਤੇ ਉਹਨੂੰ ਕੀ ਵਹਿਮ ਹੈ ਕਿ ਉਸਨੂੰ ਹਮੇਸ਼ਾ ਕੀ ਰਹਿੰਦੀ ਹੈ, ਭੱਖ ਰਹਿੰਦੀ ਹੈ। ਠੀਕ ਹੈ, ਭੱਖ ਦਾ ਮੀਨਿੰਗ ਕੀ ਹੈ, ਬੁਖਾਰ, ਭੱਖ ਵਰਡ ਆਇਆ। ਠੀਕ ਹੈ, ਭੱਖ ਵਰਡ ਆਇਆ, ਭੱਖ ਵੀ ਲਿਖਿਆ ਆ ਸਕਦਾ ਐਮਸੀਕਿਊ ਦੇ ਵਿੱਚ, ਬੁਖਾਰ ਵੀ ਆ ਸਕਦਾ ਹੈ। ਠੀਕ ਹੈ, ਭਾਵ ਕਿ ਬੁਖਾਰ ਹੁੰਦਾ ਵਹਿਮ ਹੀ ਰਹਿੰਦਾ ਕਿ ਉਹਨੂੰ ਹਮੇਸ਼ਾ ਬੁਖਾਰ ਹੀ ਰਹਿੰਦਾ ਹੈ। ਪਰ ਜਦੋਂ ਲੇਖਕ, ਠੀਕ ਹੈ, ਉਹਦਾ ਮੱਥੇ ਨੂੰ ਹੱਥ ਲਾਉਂਦਾ ਹੈ, ਠੀਕ ਹੈ, ਤੇ ਉਹ ਕਹਿੰਦਾ ਹੈ ਕਿ ਤਾਇਆ ਜੀ ਤੁਹਾਨੂੰ ਤਾਂ ਬਿਲਕੁਲ ਵੀ ਬੁਖਾਰ ਨਹੀਂ ਹੈ, ਤੁਹਾਡਾ ਪਿੰਡਾ ਠੰਡਾ ਹੈ, ਤੇ ਅੱਗੋ ਸਗੋਂ ਲੇਖਕ ਦੇ ਨਾਲ ਗੁੱਸੇ ਨਾਲ ਕਹਿੰਦਾ ਹੈ। ਠੀਕ ਹੈ, ਤੈਨੂੰ ਕੀ ਪਤਾ, ਠੀਕ ਹੈ, ਜਦੋਂ ਲੇਖਕ ਤਾਏ ਦੇ ਮੱਥੇ ਨੂੰ ਹੱਥ ਲਾ ਕਹਿੰਦਾ ਕਿ ਤਾਇਆ ਜੀ ਤੁਹਾਡਾ ਮੱਥਾ ਤਾਂ ਬਿਲਕੁਲ ਵੀ ਠੰਡਾ ਹੈ, ਤੁਹਾਨੂੰ ਤਾਂ ਵਹਿਮ ਲੱਗਾ ਹੋਇਆ ਹੈ, ਤੇ ਅੱਗੋ ਲੇਖਕ ਨਾਲ ਵੀ ਬੇਟਾ ਗੁੱਸੇ ਨਾਲ ਬੋਲਦਾ ਹੈ। ਸਭ ਤੋਂ ਪਹਿਲਾਂ ਵਹਿਮ ਕਿਹੜਾ ਸੀ, ਉਹਨੇ ਬੁਖਾਰ ਦਾ, ਠੀਕ ਹੈ, ਕਲੀਅਰ, ਸਭ ਤੋਂ ਪਹਿਲਾਂ ਵਹਿਮ। ਹੁਣ ਸੈਕਿੰਡ ਹੈ, ਠੀਕ ਹੈ, ਸੈਕਿੰਡ ਕੀ ਵਹਿਮ ਦੀ ਗੱਲ ਕੀਤੀ ਹੈ ਕਿ ਮਨਸਾ ਰਾਮ ਨੂੰ ਕੀ ਵਹਿਮ ਸੀ ਕਿ ਕਿਸੇ ਵੀ ਜਿਹੜੇ ਬਿਮਾਰੀ ਦੇ ਕੀਟਾਣੂ ਹੁੰਦੇ ਹਨ, ਮਨਸਾ ਰਾਮ ਨੂੰ ਦੂਸਰਾ ਕੀ ਵਹਿਮ ਸੀ ਕਿ ਹਰ ਇਨਸਾਨ ਦੇ ਵਿੱਚ ਬਿਮਾਰੀ ਦੇ ਕੀਟਾਣੂ ਹੁੰਦੇ ਹਨ। ਠੀਕ ਹੈ, ਉਹ ਬਿਮਾਰੀ ਦੇ ਕੀਟਾਣੂ ਜਦੋਂ ਕੋਈ ਇਨਸਾਨ ਕਿਸੇ ਨੂੰ ਮਿਲਣ ਜਾਂਦਾ ਹੈ, ਕਿਸੇ ਨਾਲ ਹੱਥ ਮਿਲਾਉਂਦਾ ਹੈ ਜਾਂ ਬਿਸਤਰੇ ਉੱਤੇ ਜਾਂ ਉਹਦੀ ਮੰਜੀ ਉੱਤੇ ਬੈਠਦਾ ਹੈ, ਤੇ ਉਹ ਬਿਮਾਰੀ ਦੇ ਕੀਟਾਣੂ ਉੱਥੇ ਹੀ ਛੱਡ ਆਉਂਦਾ ਹੈ। ਠੀਕ ਹੈ, ਉਹ ਬਿਮਾਰੀ ਦੇ ਕੀਟਾਣੂ ਇਨਸਾਨ ਉੱਥੇ ਹੀ ਛੱਡ ਦਿੰਦਾ ਹੈ। ਦੂਸਰਾ ਕਿਹੜਾ ਵਹਿਮ ਸੀ ਕਿ ਹਰ ਇਨਸਾਨ ਦੇ ਵਿੱਚ ਬਿਮਾਰੀ ਦੇ ਕੀਟਾਣੂ ਹੁੰਦੇ ਹਨ, ਜਦੋਂ ਇਨਸਾਨ ਕਿਸੇ ਨਾਲ ਹੱਥ ਮਿਲਾਉਂਦਾ ਹੈ, ਮਿਲਦਾ ਹੈ ਜਾਂ ਕਿਸੇ ਦੀ ਮੰਜੀ ਦੇ ਕੁਰਸੀ ਤੇ ਬਹਿੰਦਾ ਹੈ, ਤੋ ਬਿਮਾਰੀ ਦੇ ਕੀਟਾਣੂ ਉੱਥੇ ਹੀ ਛੱਡ ਦਿੰਦਾ ਹੈ ਤੇ ਉਹ ਦੂਸਰੇ ਨੂੰ ਜਿਹੜੇ ਕਿ ਉਹ ਲੱਗ ਜਾਂਦੇ ਹਨ। ਇਸ ਲਈ ਬੇਟਾ ਜਦੋਂ ਵੀ, ਠੀਕ ਹੈ, ਜਦੋਂ ਵੀ ਮਨਸਾ ਰਾਮ ਨੂੰ ਕੋਈ ਮਿਲਣ ਆਉਂਦਾ ਤੇ ਮਨਸਾ ਰਾਮ ਉਹਦੇ ਜਾਣ ਤੋਂ ਬਾਅਦ ਅੱਧਾ ਅੱਧਾ ਘੰਟਾ, ਕਿੰਨਾ ਕਿੰਨਾ ਟਾਈਮ, ਅੱਧਾ ਅੱਧਾ ਘੰਟਾ ਆਪਣੇ ਹੱਥ ਸਾਬਣ ਨਾਲ ਧੋਂਦਾ, ਠੀਕ ਹੈ, ਹੱਥ ਕੀ ਕਰਦਾ ਸੀ, ਸਾਬਣ ਨਾਲ ਧੋਂਦਾ। ਠੀਕ ਹੈ, ਕਿਉਂਕਿ ਉਹਨੂੰ ਵਹਿਮ ਸੀ ਕਿ ਕੋਈ ਇਨਸਾਨ ਜਦੋਂ ਆਉਂਦਾ ਹੈ ਤੇ ਬਿਮਾਰੀ ਦੇ ਕੀਟਾਣੂ ਉੱਥੇ ਹੀ ਛੱਡ ਦਿੰਦਾ ਹੈ। ਨੈਕਸਟ ਫਿਰ ਉਹਨੇ ਬੇਟਾ ਗੱਲ ਕੀਤੀ ਕਿ ਇੱਕ ਦਿਨ, ਠੀਕ ਹੈ, ਇੱਕ ਦਿਨ ਬੇਟਾ ਇੱਕ ਦਿਨ ਗੁਆਂਢੀਆਂ ਦਾ ਮੁੰਡਾ ਉਹਦੇ ਘਰ ਖੇਡ ਰਿਹਾ ਸੀ। ਕੌਣ ਖੇਡ ਰਿਹਾ ਸੀ? ਗੁਆਂਢੀਆਂ ਦਾ ਮੁੰਡਾ ਤਾਏ ਮਨਸਾ ਰਾਮ ਦੇ ਘਰ ਖੇਡ ਰਿਹਾ ਸੀ ਤੇ ਕੋਈ ਮੇਲ ਮੁਲਾਕਾਤੀ, ਕੋਈ
ਮਨਸਾ ਰਾਮ ਨੂੰ ਮਿਲਣ ਲਈ ਆਉਂਦਾ ਹੈ ਤੇ ਉਸ ਬੱਚੇ ਨੂੰ, ਠੀਕ ਹੈ, ਉਸ ਬੱਚੇ ਦਾ ਮੱਥਾ ਚੁੰਮਦਾ ਹੈ, ਠੀਕ ਹੈ, ਕੀ ਚੁੰਮਦਾ ਹੈ, ਮੱਥਾ ਚੁੰਮਦਾ ਹੈ, ਤੇ ਤਾਇਆ ਮਨਸਾ ਰਾਮ ਉਹਦੇ ਜਾਣ ਤੋਂ ਬਾਅਦ ਉਸ ਬੱਚੇ ਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਉਹਨੂੰ ਸਾਬਣ ਨਾਲ ਧੋਂਦਾ ਹੈ, ਇੰਨਾ ਜ਼ਿਆਦਾ ਉਹਨੂੰ ਰਗੜਦਾ ਹੈ ਕਿ ਉਹਦੇ ਕੰਨਾਂ ਦੇ ਵਿੱਚੋਂ, ਠੀਕ ਹੈ, ਖੂਨ ਤੱਕ ਨਿਕਲ ਜਾਂਦਾ ਹੈ। ਠੀਕ ਹੈ, ਉਹਦੇ ਕੰਨਾਂ ਦੇ ਵਿੱਚੋਂ ਕੀ ਨਿਕਲਦਾ ਹੈ? ਖੂਨ, ਕੰਨਾਂ ਵਿੱਚੋਂ ਖੂਨ ਨਿਕਲਣ ਲੱਗ ਪੈਂਦਾ ਹੈ, ਭਾਵ ਕਿ ਇੰਨਾ ਜ਼ਿਆਦਾ ਉਹਨੂੰ ਵਹਿਮ ਹੁੰਦਾ ਹੈ ਕਿ ਉਹ ਜਦੋਂ ਇਨਸਾਨ ਜਾਂਦਾ ਹੈ ਉਹਦਾ ਇੰਨਾ ਡਰ ਜਾਂਦਾ ਹੈ ਕਿ ਉਹਦੇ ਬਿਮਾਰੀ ਦੇ ਕੀਟਾਣੂ ਉਸ ਬੱਚੇ ਨਾਲ ਚਿੰਬੜ ਗਏ ਹਨ ਤੇ ਉਹਨੂੰ ਰਗੜ ਰਗੜ ਕੇ ਧੋਂਦਾ ਰਹਿੰਦਾ ਹੈ, ਇੱਥੋਂ ਤੱਕ ਕਿ ਉਹਦੇ ਕੰਨਾਂ ਵਿੱਚੋਂ ਖੂਨ ਨਿਕਲ ਜਾਂਦਾ ਹੈ। ਤੇ ਉਹਦੇ ਜਿਹੜੇ ਰਿਸ਼ਤੇਦਾਰ ਹਨ ਕਿ ਬੇਟਾ ਕਹਿੰਦੇ ਕਿ ਹਰ ਬਿਮਾਰੀ ਦਾ ਇਲਾਜ ਹੈ ਪਰ ਵਹਿਮ ਦਾ ਕੋਈ ਇਲਾਜ ਨਹੀਂ। ਠੀਕ ਹੈ, ਜਿਸ ਇਨਸਾਨ ਨੂੰ ਕਿਸੇ ਗੱਲ ਦਾ ਵਹਿਮ ਲੱਗ ਜਾਵੇ ਨਾ, ਠੀਕ ਹੈ, ਉਹਨੂੰ ਜਲਦੀ ਉਹ ਵਹਿਮ ਛੱਡਦਾ ਨਹੀਂ ਹੈ। ਠੀਕ ਹੈ, ਕਿਸੇ ਨੂੰ ਹੁੰਦਾ ਕੋਈ ਇਨਸਾਨ ਕਿਸੇ ਜਾਨਵਰ ਨੂੰ ਦੇਖ ਕੇ ਹੀ, ਠੀਕ ਹੈ, ਅਸੀਂ ਕਿਸੇ ਇਨਸਾਨ ਨੂੰ ਜਾਨਵਰ ਨੂੰ ਦੇਖ ਕੇ ਇੰਨੇ ਜ਼ਿਆਦਾ ਡਰ ਜਾਂਦੇ ਹਾਂ ਤੇ ਘਰ ਆ ਕੇ ਫਟਾਫਟ ਆਪਾਂ ਨਹਾਉਣ ਲੱਗ ਜਾਂਦੇ ਹਾਂ, ਵਹਿਮ ਹੀ ਹੈ ਨਾ। ਠੀਕ ਹੈ, ਕੋਈ ਇਨਸਾਨ ਚਾਹੇ ਬਿਮਾਰ ਵੀ ਨਹੀਂ ਹੋਏਗਾ ਫਿਰ ਵੀ ਉਹਨੂੰ ਜਿਹੜਾ ਕਿ ਇਹੀ ਵਹਿਮ ਹੋਏਗਾ ਕਿ ਉਹਨੂੰ ਬਿਮਾਰੀ ਹੈ, ਭਾਵ ਕਿ ਕਿਸੇ ਇਨਸਾਨ ਨੂੰ ਜਿਹੜਾ ਕਿ ਵਹਿਮ ਹੈ ਉਹ ਕਦੀ ਜਲਦੀ ਜਾਂਦਾ ਨਹੀਂ, ਹੌਲੀ ਉਹਨਾਂ ਨੂੰ ਸਮਝਾ ਕੇ ਹੀ, ਠੀਕ ਹੈ, ਉਸ ਵਹਿਮ ਨੂੰ ਅਸੀਂ ਦੂਰ ਕਰ ਸਕਦੇ ਹਾਂ। ਤੇ ਉਹਨੂੰ ਵਹਿਮ ਹੀ ਸੀ ਕਿ ਹਰ ਇਨਸਾਨ ਦੇ ਵਿੱਚ ਬਿਮਾਰੀ ਦੇ ਕੀਟਾਣੂ ਹੁੰਦੇ ਹਨ, ਜੇ ਉਸਨੂੰ ਛੂ ਲਵੇ ਤਾਂ ਬਿਮਾਰੀ ਦੇ ਕੀਟਾਣੂ ਦੂਸਰੇ ਇਨਸਾਨ ਤੱਕ ਪਹੁੰਚ ਜਾਂਦੇ ਹਨ। ਕਲੀਅਰ ਹੈ ਜੈ ਲਕਸ਼ ਬੇਟਾ? ਯੈਸ ਮੈਮ। ਓਕੇ, ਨੈਕਸਟ ਫਿਰ ਉਹਨੇ ਬੇਟਾ ਕਿਹਾ ਤੇ ਇੰਨਾ ਜ਼ਿਆਦਾ ਬੇਟਾ ਉਹਨੂੰ ਰਗੜਦਾ ਹੈ ਸਾਬਣ ਨਾਲ ਕਿ ਕੰਨਾਂ ਵਿੱਚੋਂ ਖੂਨ ਨਿਕਲ ਜਾਂਦਾ ਹੈ ਤੇ ਉਹਦੇ ਜਿਹੜੇ ਰਿਸ਼ਤੇਦਾਰ ਹਨ ਡਾਂਗਾ ਚੁੱਕ ਕੇ, ਠੀਕ ਹੈ, ਉਹਨੂੰ ਮਾਰਨ ਆਉਂਦੇ ਹਨ। ਉਹਦੀ ਕਪਾਲ ਕਿਰਿਆ ਵਰਡ ਆਇਆ ਵਿੱਚ, ਕੀ ਵਰਡ ਆਇਆ? ਕਪਾਲ ਕਿਰਿਆ। ਕਪਾਲ ਕਿਰਿਆ ਕੀ ਹੈ? ਕਿਸੇ ਨੂੰ ਮਾਰ ਦੇਣਾ, ਜਾਨੋਂ ਮਾਰ ਦੇਣਾ। ਠੀਕ ਹੈ, ਡਾਂਗਾ ਚੁੱਕ ਕੇ ਆਉਂਦੇ ਹਨ ਉਹਨੂੰ ਮਾਰਨ ਦੇ ਲਈ, ਪਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਤਾਇਆ ਮਨਸਾ ਰਾਮ ਬੜਾ ਵਹਿਮੀ ਹੈ, ਇਸ ਲਈ ਉਹਨੂੰ ਛੱਡ ਕੇ ਚਲੇ ਜਾਂਦੇ ਹਨ, ਕਿਉਂਕਿ ਉਹਨੂੰ ਦੇ ਵਹਿਮੀ ਹੋਣ ਦੇ ਬਾਰੇ ਪਤਾ ਹੁੰਦਾ ਵੀ ਉਹਦਾ ਸੁਭਾਅ ਬੜਾ ਵਹਿਮੀ ਹੈ। ਠੀਕ ਹੈ, ਫਿਰ ਬੇਟਾ ਲੇਖਕ ਦੱਸਦਾ ਹੈ ਕਿ ਜਦੋਂ ਇੱਕ ਦਿਨ ਕੀ ਹੁੰਦਾ ਹੈ, ਲੇਖਕ ਦਾ ਇੱਕ ਦਿਨ ਲੇਖਕ ਤਾਏ ਮਨਸਾ ਰਾਮ ਦੇ ਕੋਲ ਜਾਂਦਾ ਹੈ। ਤਾਏ ਮਨਸਾ ਰਾਮ ਦਾ ਜਿਹੜਾ ਪੈਰ ਹੈ, ਤਾਏ ਮਨਸਾ ਰਾਮ ਦਾ ਪੈਰ ਕੁੱਤੇ ਦੀ ਪੂੰਛ ਉੱਤੇ ਆ ਜਾਂਦਾ ਹੈ। ਤਾਏ ਮਨਸਾ ਰਾਮ ਦਾ ਪੈਰ ਕਿੱਥੇ ਆ ਜਾਂਦਾ ਹੈ? ਕੁੱਤੇ ਦੀ ਪੂੰਛ ਉੱਤੇ। ਠੀਕ ਹੈ, ਸਿਰਫ ਪੈਰ ਹੀ ਆਂਦਾ ਹੈ। ਠੀਕ ਹੈ, ਤੋ ਇੰਨਾ ਜ਼ਿਆਦਾ ਡਰ ਜਾਂਦਾ ਹੈ ਕਿ ਰੋਲਾ ਪਾ ਲੈਂਦਾ ਹੈ। ਠੀਕ ਹੈ, ਕਿ ਹਾਏ ਉਹ ਕੁੱਤੇ ਨੇ ਮੈਨੂੰ ਵੱਢ ਲਿਆ, ਮੈਨੂੰ ਕੋਈ ਇੰਜੈਕਸ਼ਨ ਲਵਾਓ, ਮੈਨੂੰ ਕੋਈ ਟੀਕੇ ਲਵਾਓ, ਠੀਕ ਹੈ, ਮੈਂ ਜਲਦੀ ਹੀ ਮਰ ਜਾਵਾਂਗਾ, ਇੰਨਾ ਜ਼ਿਆਦਾ ਘਬਰਾ ਜਾਂਦਾ ਹੈ। ਠੀਕ ਹੈ, ਜਦਕਿ ਕੁੱਤੇ ਨੇ ਉਹਨੂੰ ਕੋਈ ਵੱਢਿਆ ਨਹੀਂ ਹੁੰਦਾ, ਸਿਰਫ ਮਨਸਾ ਰਾਮ ਦਾ ਪੈਰ ਹੀ ਕੁੱਤੇ ਦੀ ਪੂੰਛ ਉੱਤੇ ਆਉਂਦਾ, ਇੰਨਾ ਜ਼ਿਆਦਾ ਡਰ ਜਾਂਦਾ ਹੈ ਕਿ ਰੋਲਾ ਪਾ ਲੈਂਦਾ ਹੈ ਕਿ ਜਲਦੀ ਜਲਦੀ ਮੈਨੂੰ ਡਾਕਟਰ ਕੋਲ ਲੈ ਜਾਓ, ਮੈਨੂੰ ਇੰਜੈਕਸ਼ਨ ਲਵਾਓ, ਠੀਕ ਹੈ, ਜਿਹੜਾ ਟੈਟਨਸ ਦੇ ਇੰਜੈਕਸ਼ਨ ਲਵਾਓ, ਮੈਂ ਜਲਦੀ ਹੀ ਮਰ ਜਾਵਾਂਗਾ। ਤੇ ਅੱਗੋਂ ਲੇਖਕ ਕਹਿੰਦਾ ਵੀ ਮਨਸਾ ਰਾਮ ਜੀ, ਤੁਹਾਨੂੰ ਤੁਹਾਡਾ ਪੈਰ ਕੁੱਤੇ ਦੀ ਪੂੰਛ ਉੱਤੇ ਆਇਆ ਸੀ, ਠੀਕ ਹੈ, ਉਹਨੇ ਤੁਹਾਨੂੰ ਵੱਡਿਆ ਥੋੜੀ, ਪਰ ਉਹਦੀ ਬਿਲਕੁਲ ਵੀ ਗੱਲ ਨਹੀਂ ਸੁਣਦਾ। ਕਲੀਅਰ ਹੈ? ਨੈਕਸਟ ਬੇਟਾ, ਫਿਰ ਉਹਨੇ ਗੱਲ ਕੀਤੀ ਕਿ ਇੱਕ ਦਿਨ ਕੀ ਹੁੰਦਾ ਬੇਟਾ, ਲੇਖਕ ਜਦੋਂ ਤਾਏ ਮਨਸਾ ਰਾਮ ਦੇ ਘਰ, ਲੇਖਕ ਜਿਹੜਾ ਕੀ ਹੈ ਮਨਸਾ ਰਾਮ, ਇੱਕ ਦਿਨ ਬੇਟਾ ਤਾਏ ਲੇਖਕ ਦੇ ਘਰ ਜਾਂਦਾ ਹੈ। ਠੀਕ ਹੈ, ਉਹ ਲੇਖਕ ਨੂੰ ਕਹਿੰਦਾ ਹੈ ਕਿ ਉਸਦਾ ਪੈਰ ਘੋੜੇ ਦੀ ਲਿੱਦ ਉੱਤੇ ਆ ਗਿਆ ਹੈ। ਕਿੱਥੇ ਆ ਗਿਆ? ਉਸਦਾ ਪੈਰ ਘੋੜੇ ਦੀ ਲਿੱਦ ਉੱਤੇ ਆ ਗਿਆ। ਬੜਾ ਘਬਰਾ ਕੇ, ਬੜਾ ਡਰ ਕੇ, ਬੜਾ ਸਹਿਮ ਕੇ ਉਹ ਭੱਜਿਆ ਜਾਂਦਾ ਹੈ। ਕਿੱਥੇ ਜਾਂਦਾ ਹੈ? ਲੇਖਕ ਦੇ ਘਰ। ਤੇ ਕੀ ਕਹਿੰਦਾ ਹੈ ਕਿ ਉਹਦੀ ਕੋਈ ਦਵਾ ਦਾਰੂ ਕਰੋ, ਠੀਕ ਹੈ, ਉਹਨੂੰ ਕੋਈ ਡਾਕਟਰ ਕੋਲ ਲੈ ਜਾਵੋ ਕਿ ਉਹਦਾ ਪੈਰ ਕਿੱਥੇ ਆ ਗਿਆ। ਘੋੜੇ ਦੀ ਲਿੱਦ ਉੱਤੇ ਸਿਰਫ ਆ ਜਾਂਦਾ ਹੈ, ਘੋੜੇ ਦੀ ਲਿੱਦ ਉੱਤੇ ਉਹਦਾ ਪੈਰ ਤਿਲਕਣ ਕਾਰਨ ਡਿੱਗ ਪੈਂਦਾ ਹੈ। ਉਹਨੂੰ ਡਰ ਲੱਗ ਜਾਂਦਾ ਹੈ ਕਿ ਉਹਨੂੰ ਬੜੀ ਖਤਰਨਾਕ ਬਿਮਾਰੀ ਲੱਗ ਗਈ ਹੈ ਤੇ ਉਹਨੂੰ ਜਲਦੀ ਹੀ ਮਰ ਜਾਵੇਗਾ। ਤੇ ਅੱਗੋਂ ਸਗੋਂ ਲੇਖਕ ਉਹਨੂੰ ਕਹਿ ਸਮਝਾਉਂਦਾ ਵੀ, ਪਰ ਉਹਦੀ ਲੇਖਕ ਦੀ ਕੋਈ ਵੀ ਗੱਲ ਨਹੀਂ ਸੁਣਦਾ। ਤੇ ਅੱਧੀ ਰਾਤੀ ਦਰਵਾਜ਼ਾ ਖੜਕਾ ਕੇ ਕਿਸੇ ਡਾਕਟਰ ਦਾ, ਠੀਕ ਹੈ, ਉਹਦਾ ਡਾਕਟਰ ਉਹਨੂੰ ਇਲਾਜ ਕਰਦਾ ਹੈ, ਦਵਾਈ ਦਿੰਦਾ ਹੈ ਤੇ ਟੀਕਾ ਵੀ ਲਗਾਉਂਦਾ ਹੈ ਤੇ ਉਹਦੇ ਬਦਲੇ 60 ਰੁਪਏ ਵੀ ਲੈਂਦਾ ਹੈ। ਠੀਕ ਹੈ, ਇਸ ਪ੍ਰਕਾਰ ਲੇਖਕ ਦੱਸਦਾ ਕਿ ਬੇਟਾ ਜਦੋਂ ਤਾਏ ਮਨਸਾ ਰਾਮ ਦਾ ਇੱਕ ਵਹਿਮ ਮੱਠਾ ਪੈਂਦਾ ਤੇ ਉਹਨੂੰ ਦੂਸਰਾ ਵਹਿਮ ਲੱਗ ਜਾਂਦਾ। ਠੀਕ ਹੈ, ਇੱਕ ਵਹਿਮ ਖਤਮ ਨਹੀਂ ਹੁੰਦਾ ਤੇ ਦੂਸਰਾ ਵਹਿਮ ਸ਼ੁਰੂ ਹੋ ਜਾਂਦਾ। ਲੇਖਕ ਦੇ ਤਾਏ ਦੀ ਹੋਰ ਵਹਿਮ ਦੀ ਗੱਲ ਕੀਤੀ ਕਿ ਇੱਕ ਦਿਨ ਤਾਇਆ ਮਨਸਾ ਲੇਖਕ ਤਾਏ ਮਨਸਾ ਰਾਮ ਨੂੰ, ਠੀਕ ਹੈ, ਮਨਸਾ ਰਾਮ ਨੂੰ ਕਿਤੇ ਬਾਹਰ ਲੈ ਜਾਂਦਾ ਹੈ, ਮਦਾਈ ਦਾ ਤਮਾਸ਼ਾ ਦੇਖਦੇ ਹੋ। ਠੀਕ ਹੈ, ਇੱਕ ਦਿਨ ਲੇਖਕ ਕੀ ਹੈ ਤਾਏ ਮਨਸਾ ਰਾਮ ਨੂੰ ਜਿਹੜਾ ਕਿ ਆਪਣੇ ਨਾਲ ਲੈ ਜਾਂਦਾ ਹੈ ਤੇ ਉੱਥੇ ਰਸਤੇ ਦੇ ਵਿੱਚ ਮਦਾਰੀ ਤਮਾਸ਼ਾ ਦਿਖਾ ਰਿਹਾ ਹੁੰਦਾ ਹੈ। ਕੌਣ ਤਮਾਸ਼ਾ ਦਿਖਾ ਰਿਹਾ? ਮਦਾਰੀ। ਤੇ ਮਦਾਰੀ ਬੇਟਾ ਲੇਖਕ ਮਨਸਾ ਰਾਮ ਦੀ ਮਦਾਰੀ ਕੀ ਹੈ? ਮਨਸਾ ਰਾਮ ਦੀ ਪੱਗ ਵੱਲ, ਕਿਹਦੇ ਵੱਲ? ਪੱਗ ਵੱਲ ਇਸ਼ਾਰਾ, ਉਹਦੇ ਸਿਰ ਵੱਲ ਇਸ਼ਾਰਾ ਕਰਦੇ ਸਾਰੇ ਲੋਕਾਂ ਨੂੰ, ਕਹਿੰਦਾ ਦੇਖੋ ਕਿ ਉਹਦਾ ਜਿਹੜਾ ਕਿ ਸਿਰ ਹੈ ਹੀ ਨਹੀਂ। ਠੀਕ
ਉਹਨੇ ਸਿਰ ਦੀ ਤਾਂ ਪੱਗ ਬੰਨੀ ਹੁੰਦੀ ਹੈ, ਦਿਖਾਈ ਕਿੱਥੋਂ ਦੇਵੇ? ਠੀਕ ਹੈ, ਉਹ ਮਨਸਾ ਨੂੰ ਇਸ਼ਾਰਾ ਕਰਕੇ ਦੇਖ ਕਹਿੰਦਾ ਹੈ ਸਾਰੇ ਲੋਕਾਂ ਨੂੰ ਕਿ ਦੇਖੋ ਇਹਦੀ ਜਿਹੜਾ ਕਿ ਇਹ ਸਿਰ ਹੈ ਹੀ ਨਹੀਂ, ਕਿਉਂਕਿ ਮਨਸਾ ਨਾਮ ਵੀ ਠੀਕ ਹੈ ਇਹੀ ਸੋਚਣ ਲੱਗ ਜਾਂਦਾ ਕਿ ਹਾਂ ਕਿ ਮੇਰਾ ਸਿਰ ਹੈ ਹੀ ਨਹੀਂ। ਠੀਕ ਹੈ, ਫਿਰ ਤਾਇਆ ਨੂੰ ਜਿਹੜਾ ਕਿ ਲੇਖਕ ਨੂੰ ਵਿਸ਼ਵਾਸ ਦਿਆਉਂਦਾ ਕਿ ਤਾਇਆ ਜੀ ਪੱਗ ਕਿਹਦੇ ਉੱਤੇ ਬੰਨੀ ਜੇ? ਸਿਰ ਉੱਤੇ ਬੰਨੀ ਹੈ ਨਾ। ਠੀਕ ਹੈ, ਭਾਵ ਕਿ ਕਿੰਨਾ ਜ਼ਿਆਦਾ ਵਹਿਮੀ ਇਨਸਾਨ ਹੈ ਦੇਖੋ। ਠੀਕ ਹੈ, ਕਿ ਮਦਾਈ ਦੇ ਕਹਿਣ ਉੱਤੇ ਕਿ ਉਹਨਾਂ ਦੀ ਤਾਏ ਮਨਸਾ ਰਾਮ ਦਾ ਸਿਰ ਹੈ ਹੀ ਨਹੀਂ, ਤੋਂ ਇਸ ਵਿੱਚ ਵਿਸ਼ਵਾਸ ਵੀ ਕਰ ਲੈਂਦਾ। ਤੇ ਲੇਖਕ ਫਿਰ ਬੜੀ ਮੁਸ਼ਕਲ ਨਾਲ ਉਹਨੂੰ ਸਮਝਾਉਂਦਾ ਕਿ ਤਾਇਆ ਜੀ ਪੱਗ ਕਿਹਦੇ ਉੱਤੇ ਬੰਨੀ ਜੇ? ਸਿਰ ਉੱਤੇ ਬੰਨੀ ਨਾ, ਜੇ ਤੁਹਾਡਾ ਸਿਰ ਹੈਗਾ ਤਾਂ ਹੀ ਤੁਸੀਂ ਪੱਗ ਬੰਨੀ ਹੈ। ਭਾਵ ਕਿ ਉਹ ਹਰੇਕ ਇਨਸਾਨ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਹੈ। ਤਾਏ ਮਨਸਾ ਰਾਮ ਦੇ ਕੋਲੋਂ ਬੇਟਾ ਜਦੋਂ ਕੋਈ ਵੀ ਜਾ ਕੇ ਪੁੱਛਦਾ ਕਿ ਤਾਇਆ ਜੀ ਤੁਹਾਡਾ ਕੀ ਹਾਲ ਚਾਲ ਹੈ, ਤੇ ਉਹ ਹਮੇਸ਼ਾ ਹੀ ਕਹਿੰਦਾ ਕਿ ਕੀ ਕਰਾਂ ਮੇਰਾ ਹਾਲ ਚਾਲ ਚੰਗਾ ਹੀ ਨਹੀਂ ਹੈ, ਕੋਈ ਨਾ ਕੋਈ ਬਿਮਾਰੀ ਲੱਗੀ ਰਹਿੰਦੀ ਹੈ, ਉਹਦੇ ਖੇਤਾਂ ਦੇ ਵਿੱਚ ਫਸਲਾਂ ਵਧੀਆ ਨਹੀਂ ਹੁੰਦੀਆਂ, ਉਹਦੇ ਜਾਨਵਰ ਬਿਮਾਰ ਹਨ। ਭਾਵ ਕਿ ਉਹ ਹਮੇਸ਼ਾ ਦੂਸਰੇ ਨੂੰ ਦੁਖੀ ਦੱਸਦਾ ਕਿ ਉਹ ਹਮੇਸ਼ਾ ਦੁਖੀ ਹੈ। ਠੀਕ ਹੈ, ਉਹਨੇ ਆਪਣੇ ਖੇਤਾਂ ਦੇ ਵਿੱਚ ਬੇਟਾ ਫਸਲਾਂ ਵਧੀਆ ਉਗਾਉਣ ਦੇ ਲਈ ਜਾਦੂ ਟੂਣੇ ਵੀ ਕਰਦਾ ਹੈ। ਠੀਕ ਹੈ, ਕਈ ਤਰ੍ਹਾਂ ਦੇ ਜਾਦੂ ਟੂਣੇ ਕਰਦਾ ਹੈ। ਠੀਕ ਹੈ, ਰਸਤੇ ਦੇ ਵਿੱਚ ਦਾਲ ਰੱਖ ਦਿੰਦਾ ਹੈ, ਸਿੰਦੂਰ ਰੱਖ ਦਿੰਦਾ ਹੈ। ਠੀਕ ਹੈ, ਕਈ ਤਰ੍ਹਾਂ ਦੇ ਜਾਦੂ ਟੂਣੇ ਕਰਦਾ ਹੈ ਕਿ ਵਹਿ ਸਿਰਫ ਕਾਹਦੇ ਲਈ? ਵਹਿਮਾਂ ਭਰਮਾਂ ਕਰਕੇ ਹੀ ਜਾਦੂ ਟੂਣੇ ਕਰਦਾ। ਠੀਕ ਹੈ, ਅਸਲ ਦੇ ਵਿੱਚ ਉਹ ਜਿਹੜਾ ਕਿ ਮਨਸਾ ਰਾਮ ਹੈ ਉਹਦੇ ਜੀਵਨ ਬਹੁਤ ਖੁਸ਼ ਹੁੰਦਾ ਹੈ। ਠੀਕ ਹੈ, ਉਹਦੇ ਬੱਚੇ ਉਹਦੀ ਬੜੀ ਕੇਅਰ ਕਰਦੇ ਹੈ। ਠੀਕ ਹੈ, ਉਹ ਘਰ ਵਿੱਚ ਬਹੁਤ ਜ਼ਿਆਦਾ ਖੁਸ਼ ਹੁੰਦਾ, ਨਾ ਤਾਂ ਉਹਨੂੰ ਕੋਈ ਬਿਮਾਰੀ ਹੁੰਦੀ, ਸਿਰਫ ਸਿਰਫ ਉਹਨੂੰ ਵਹਿਮ ਹੀ ਚੰਬਣਿਆ ਹੁੰਦਾ। ਤੇ ਪਾਠ ਦੇ ਅੰਤ ਦੇ ਵਿੱਚ ਲੇਖਕ ਦੱਸਦਾ ਹੈ ਕਿ ਤਾਏ ਮਨਸਾ ਰਾਮ ਲੇਖਕ ਦੇ ਕੋਲੋਂ ਲੇਖਕ ਦੇ ਘਰ ਜਾਂਦਾ ਹੈ ਤੇ ਕਹਿੰਦਾ ਹੈ ਕਿ ਸ਼ਿੰਗਾਰੂ ਹੋਰਾਂ ਨੇ, ਕਿੰਨੇ? ਸ਼ਿੰਗਾਰੂ। ਠੀਕ ਹੈ, ਸ਼ਿੰਗਾਰੂ ਹੋਰਾਂ ਨੇ ਆਪਣੀ ਜਿਹੜੀ ਬੱਕਰੀ ਹੈ, ਸ਼ਿੰਗਾਰੂ ਹੋਰਾਂ ਨੇ ਆਪਣੀ ਬੱਕਰੀ ਉਹਦੇ ਪਿੱਛੇ ਲਾਈ ਹੋਈ ਹੈ ਤੇ ਉਹਦੇ ਸਿੰਘਾਂ ਉੱਤੇ ਛੁਰੀਆਂ ਬੰਨੀਆਂ ਹੋਈਆਂ। ਠੀਕ ਹੈ, ਛੁਰੀਆਂ ਬੰਨੇ ਹੋਏ ਹਨ ਤੇ ਆਪਣੀ ਬੱਕਰੀ ਕਿਹਦੇ ਪਿੱਛੇ ਲਾਈ ਹੋਈ ਹੈ? ਸ਼ਿੰਗਾਰੂ ਹੋਰਾਂ ਨੇ ਆਪਣੀ ਬੱਕਰੀ ਮਨਸਾ ਰਾਮ ਦੇ ਪਿੱਛੇ ਲਾਈ ਹੈ ਜਿਹਦੇ ਸਿੰਘਾਂ ਉੱਤੇ ਛੁਰੀਆਂ ਵੱਜੀਆਂ ਹੋਈਆਂ ਹਨ, ਤੇ ਉਹ ਜਿਹੜੀ ਕੀ ਹੈ ਬੱਕਰੀ ਮਨਸਾ ਰਾਮ ਨੂੰ ਮਾਰ ਦੇਵੇਗੀ, ਕੋਈ ਉਸਨੂੰ ਬਚਾ ਲਵੋ। ਲੇਖਕ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਤਾਇਆ ਜੀ ਇਸ ਤਰ੍ਹਾਂ ਦੀ ਬਿਲਕੁਲ ਵੀ ਕੋਈ ਗੱਲ ਨਹੀਂ ਹੈ, ਪਰ ਮਨਸਾ ਰਾਮ ਕਿਸੇ ਦੀ ਵੀ ਇੱਕ ਵੀ ਨਹੀਂ ਸੁਣਦਾ। ਠੀਕ ਹੈ, ਭਾਵ ਕਿ ਇਸ ਲੇਖਕ ਵਹਿਮੀ ਦਾਇਆ ਲੇਖ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਇਨਸਾਨ ਨੂੰ ਜਿਹੜਾ ਵਹਿਮੀ ਹੈ ਜਿੰਨਾ ਮਰਜ਼ੀ ਸਮਝਾਉਣ ਦੀ ਕੋਸ਼ਿਸ਼ ਕਰ ਲਓ, ਠੀਕ ਹੈ, ਇੱਕ ਵਹਿਮੀ ਇਨਸਾਨ ਨੂੰ ਬੇਟਾ ਜਿੰਨਾ ਮਰਜ਼ੀ ਸਮਝਾਉਣ ਦੀ ਕੋਸ਼ਿਸ਼ ਕਰ ਲਓ, ਠੀਕ ਹੈ, ਉਸਦਾ ਵਹਿਮ ਦੂਰ ਨਹੀਂ ਹੁੰਦਾ। ਠੀਕ ਹੈ, ਉਸਨੂੰ ਉਸ ਵਿਅਕਤੀ ਦਾ ਵਹਿਮ ਅਸੀਂ ਦਲੀਲਾਂ ਦੇ ਕੇ ਪਿਆਰ ਦੇ ਨਾਲ ਹੀ ਉਹਦਾ ਵਹਿਮ ਹੌਲੀ ਹੌਲੀ ਦੂਰ ਕਰ ਸਕਦੇ ਹਾਂ। ਸਮਝ ਆ ਗਈ ਬੇਟਾ ਚੈਪਟਰ? ਸਭ ਨੂੰ ਕਲੀਅਰ ਹੈ ਵਹਿਮੀ ਦਾਇਆ ਚੈਪਟਰ? ਕਲੀਅਰ ਹੈ ਬੇਟਾ ਸਭ ਨੂੰ? ਐਸੇ ਸਮਝ ਆ ਗਈ ਸੀ ਬੇਟਾ? ਮਿੱਠਾ ਨੀਵੀ ਨਾਨਕਾ ਗੁੰਜ ਗਈ ਤਤ, ਤੇ ਦੂਸਰਾ ਵਹਿਮੀ ਤਾਇਆ। ਠੀਕ ਹੈ, ਵਹਿਮੀ ਤਾਇਆ ਤੇ ਸ਼ੁੱਧ ਕਰੋ ਦਾ ਟੈਸਟ ਹੈ ਬੇਟਾ ਤੁਹਾਡਾ ਨੈਕਸਟ। ਤੇ ਬੇਟਾ ਮੋਨ ਧਾਰੀ ਕਾਂਗੀ, ਠੀਕ ਹੈ, ਤੇ ਮੈਂ ਪੰਜਾਬੀ ਪੰਜਾਬ ਦਾ ਰਹਿਣ ਵਾਲਾ। ਠੀਕ ਹੈ, ਦੋ ਚੈਪਟਰ ਤੁਸੀਂ ਨਹੀਂ ਲਿਖਣੇ, ਡਿਲੀਟ ਹੋ ਚੁੱਕੇ ਸਿਲੇਬਸ ਤੋਂ। ਓਕੇ, ਮੋਹਨ ਤਾਰੀਕ ਆਂਗੀ ਤੇ ਕਵਿਤਾ ਮੈਂ ਪੰਜਾਬੀ ਪੰਜਾਬ ਦਾ ਰਹਿਣ ਵਾਲਾ। ਕਲੀਅਰ ਹੈ? ਤੇ ਬਾਕੀ ਬੇਟਾ ਜਿਹੜਾ ਕੰਮ ਹੈ ਵਹਿਮੀ ਤਾਇਆ ਸਮਾਂ ਕਵਿਤਾ, ਠੀਕ ਹੈ, ਐਸੇ ਜਿਹੜਾ ਵੀ ਕੰਮ ਹੋ ਚੁੱਕਿਆ ਤੁਸੀਂ ਆਪਣੀ ਨੋਟਬੁੱਕ ਸੈਂਡ ਕਰੋ ਬੇਟਾ।